Hi everyone and welcome back to another video. So today I just decided जल्दी उठ के इसी क्योंकि पाकिस्तान ते इंग्लैंड क्रिकेट खेलते पे सी बड़ा सख्त गेम लगती पई बड़ी मतलब मुश्किल गेम होनी क्योंकि पाकिस्तान ने थोड़ा लो स्कोर बनाया है लेकिन हुन थोड़ा ब्रेक होया ते ताई मैं ना चाय बनाना आया हुआ. So I'm gonna make a tea. कितनी चाय पी? मैं पीता ले पी ली है. अरे वही खा के हटियां चाय का बिस्कुट आंडा. अच्छा जी देखो साडी चाह बन गई है कावा बनी है. पाकिस्तान ते इंग्लैंड खेलदे पे ने. अच्छा पाकिस्तान जिंदाबाद. क्रिकेट थानू की लगदा किन्ने जितना है? पाकिस्तान ने लेकिन जो पाकिस्तान है उन्होंने बहुत थोड़ा स्कोर बनाया, उन्होंने नंबर नहीं सही यार. हां तो फिर उन्हें जल्दी ने करना फिर उन्हें खुद काटा. ये भी गल ठीक है. पाकिस्तान हार गया क्रिकेट अंदर. हार गया चलो तो हम किस्मत हुंदी. हां जिन जम्मा के खेलना उन्हें भी जितना ही ना. सही गल है. पाकिस्तान जिंदाबाद. जिन जम्मा के भी क्या हुंदी किस्मत अंदर. One team has to win, one team has to lose. बंदा आंदा मेहनत करदा मेहनत नाले मिलदी है. सही गल है. And it is exactly that. जेडी भी टीम बहुती मेहनत करे ओली टीम ने जितना है. ਜਿਹਨੇ ਮਿਹਨਤ ਨਾਲੇ ਪੁੱਤ ਕਿਸੇ ਨੇ ਕਾਮਯਾਬ ਹੋਣਾ. ਇਹ ਤੇ ਗੱਲ ਹੈ. ਇਹ ਤਾਂ ਹਰ ਗੇਮ ਦੇ ਨਾਲ ਹੁੰਦਾ. ਇੱਕ ਟੀਮ ਨੇ ਜਿੱਤਣਾ ਇੱਕ ਟੀਮ ਨੇ ਹਾਰਨਾ and it's just part of the game. So now me and Hamza are going to go out because ਅਸੀਂ ਨਾ upstairs ਦੀ ਜਗ੍ਹਾ ਨਾ ਡੈਕੋਰੇਟ ਕਰਨਾ ਚਾਹੁੰਦੇ ਹਾਂ. So we've been trying to find a couple of different things to buy. ਲੇਕਿਨ ਮੈਨੂੰ ਲੱਗਦਾ ਕਿ ਅਸੀਂ IKEA ਜਾਣਾ ਹੈ. ਫਿਰ IKEA ਤੋਂ ਬਾਅਦ ਇੱਕ ਹੋਰ ਸ਼ਾਪਿੰਗ ਸੈਂਟਰ ਤੇ ਜਾਣਾ ਹੈ. ਖਾਵੇ ਪੀਵੇ ਹੋਵੇ ਮੋਟਾ ਕਹਾਵੇ ਦਾਦੀ ਦਾ ਪੋਤਾ. ਤੇ ਫਿਰ ਉੱਥੇ ਜਾ ਕੇ ਵੇਖਾਂਗੇ ਕਿ ਕੀ ਲੈਣਾ ਕੀ ਨਹੀਂ ਲੈਣਾ. So I'll probably take all of you with me. मैं थानू सारियां नू अपने नाल लेके जावांगा. मैं तो नहीं मोटा. नहीं हां ये ठीक हो तू. ठीक हो. फिर तुसी ऐ कहोगे कि खावे पीवे होवे मोटा. मैं ये तो कहानी है ना. अच्छा दी हां. So yeah, let's go do some shopping and I'll take all of you with us. So let's go. So I've just taken Sama's vlog camera because Sama's driving as usual. ਅਸੀਂ ਨਾ ਜਾਂਦੇ ਪਏ ਆ ਸ਼ਾਪਿੰਗ ਕਰਨ. ਸਾਨੂੰ ਨਾ ਸ਼ਾਪਿੰਗ ਕਰਨ ਬਿਲਕੁਲ ਨਹੀਂ ਪਸੰਦ ਲੇਕਿਨ ਨੈਕਸਟ ਵੀਕ ਆਈਮ ਔਨ ਸਮ ਨਾਈਟ ਸ਼ਿਫਟਸ. ਸੋ ਸਾਮਾ ਕਹਿੰਦਾ ਪਿਆ ਸੀ ਕਿ ਜਾਣਾ ਹੈ ਤੇ ਮੈਂ ਸੋਚਿਆ ਸੀ ਕਿ ਚਲੋ ਅਗਲੇ ਹਫਤੇ ਜੇ ਅਸੀਂ ਫ੍ਰੀ ਆ ਫਿਰ ਅਗਲੇ ਹਫਤੇ ਨਾਲ ਜਲਦੀ ਜਾ ਕੇ ਸ਼ਾਪਿੰਗ ਕਰ ਲੈਂਦੇ ਆ. ਸਾਨੂੰ ਦੋਨਾਂ ਨੂੰ ਸ਼ਾਪਿੰਗ ਕਰਨ ਪਸੰਦ ਨਹੀਂ ਹੈ. ਸਾਨੂੰ ਹੁਣ ਦੱਸ ਤਾਂ ਪਿਆ ਕਿ ਅਸੀਂ ਨਾ ਇੱਕ ਵੀ ਨਹੀਂ ਚੀਜ਼ ਜੇ ਇੱਕ ਅਸੀਂ ਲੈ ਕੇ ਆ ਗਏ 10 ਕੇ ਨਬੀ ਫਿਰ ਸਕਸੈਸਫੁਲ ਹੋ ਗਏ. ਹਮਜ਼ਾ ਨੇ ਮੈਨੂੰ ਚੈਲੰਜ ਕੀਤਾ ਹੈ ਕਿ ਜੇ ਅਸੀਂ ਇੱਕ ਵੀ ਨਹੀਂ ਚੀਜ਼ ਲਈ ਫਿਰ ਅਸੀਂ ਉਹਨ ਸਕਸੈਸਫੁਲ ਹਾਂ. ਲੇਕਿਨ ਜੇ ਅਸੀਂ ਇੱਕ ਚੀਜ਼ ਲੈ ਲਈ ਫਿਰ ਅਸੀਂ ਨਾ ਕਾਮਯਾਬ ਹੋ ਗਏ. ਫਿਰ ਤੁਸੀਂ ਹੁਣ ਵੇਖਿਓ ਕਿ ਮੈਂ ਨਾ ਜ਼ਰੂਰ ਇੱਕ ਚੀਜ਼ ਅੱਜ ਲੈਣੀ ਹੈ. ਜ਼ਰੂਰ ਇੱਕ ਚੀਜ਼ ਲੈਣੀ ਹੈ. ਤੇ ਜੇ ਇਹਨੇ ਕੁਛ ਚੰਗਾ ਨਹੀਂ ਨਾ ਲਿਆ ਖਾਣਾ ਇਹਨੇ ਖਿਲਾਣਾ ਹੈ. ਤੇ ਜੇ ਇਹਨੇ ਕੁਛ ਚੰਗਾ ਲੈ ਲਿਆ ਫਿਰ ਖਾਣਾ ਮੈਂ ਖਿਲਾਣਾ ਹੈ. ਹੁਣ ਅਸੀਂ ਪਹੁੰਚ ਗਏ ਹਾਂ ਸ਼ਾਪਿੰਗ ਸੈਂਟਰ ਤੇ. ਇਹ ਸ਼ਾਪਿੰਗ ਸੈਂਟਰ ਸਾਡੇ ਪਿੱਛੇ ਵੇ. ਲੇਕਿਨ ਜੇ ਮੈਂ ਤੁਹਾਨੂੰ ਦਿਖਾਵਾਂ ਕਿ ਅੱਜ ਬਹੁਤ ਬੱਦਲ ਹੈ ਲੇਕਿਨ ਦੂਸਰੀ ਗੱਲ ਹੈ ਕਿ ਬੜੀ ਧੁੰਦ ਵੀ ਹੈ ਕਿ ਬਹੁਤ ਫੌਗੀ ਹੈ. ਤਾਂ ਹੀ ਮੈਨੂੰ ਨਾ ਇਹ ਮੌਸਮ ਬਿਲਕੁਲ ਨਹੀਂ ਪਸੰਦ ਲੱਗਦਾ ਕਿ ਜਦੋਂ ਬੰਦਾ ਇਹ ਵੈਦਰ ਵੇਖਦਾ ਫਿਰ ਬੰਦਾ ਉਦਾਸ ਹੋ ਜਾਂਦਾ ਹੈ. ਸੋ ਯਾ ਹੁਣ ਅਸੀਂ ਸ਼ਾਪਿੰਗ ਸੈਂਟਰ ਤੇ ਜਾਣਾ ਸ਼ਾਪਿੰਗ ਕਰਨੀ ਹੈ ਤੇ ਹਮਜ਼ਾ ਦੇ ਨਾਲ ਹੁਣ ਸ਼ਰਟ ਵੀ ਲੱਗ ਗਈ ਹੈ. ਹੁਣ ਤੁਸੀਂ ਵੇਖਿਓ ਕਿ ਜੇ ਮੈਂ ਕੋਈ ਚੀਜ਼ ਲੈਂਦਾ ਵਾਂ ਯੂ ਨੀਡ ਟੂ ਆਨਰ ਯੂਰ ਬੈਟ. ਕਹਿੰਦਾ ਸੀ ਕਿ ਨਹੀਂ ਮੈਨੂੰ ਨਾ ਰੋਟੀ ਖਵਾਉਣੀ ਜੇ ਮੈਂ ਕੋਈ ਚੀਜ਼ ਲੈ ਲਈਏ. ਜੇ ਇਹ ਹਾਰ ਗਏ ਨੂੰ ਰੋਟੀ ਖਿਲਾਣੀ ਨਹੀਂ ਹੈ. ਮੈਂ ਨਹੀਂ ਹਾਰਨਾ. ਮੈਂ ਕੋਈ 1 ਪੌਂਡ ਦੀ ਵੀ ਚੀਜ਼ ਲੈ ਲਾਂਗਾ. ਪਰ ਯਾ ਲੈਟਸ ਗੋ. ਅਸੀਂ ਸ਼ਾਪਿੰਗ ਮੋਲ ਤੇ ਹੋ ਕੇ ਆ ਗਏ ਹਾਂ ਤੇ ਮੈਂ ਅੱਜ ਕੁਛ ਨਹੀਂ ਸੀ ਲਿਆ ਕਿਉਂਕਿ ਮੈਂ ਨਾ ਕੁਛ ਲੱਭ ਨਹੀਂ ਸੀ ਸਕਦਾ. ਫਿਰ ਮੈਂ ਸ਼ਰਟ ਹਾਰ ਗਿਆ ਵਾਂ. I'm joking. ਮੈਂ ਇੱਕ ਚੀਜ਼ ਲੈ ਲਈ ਸੀ. ਮੈਂ ਨਾ ਇੱਕ ਚੀਜ਼ ਜ਼ਰੂਰ ਲੈਣੀ ਸੀ ਕਿਉਂਕਿ ਹਮਜ਼ਾ ਨੇ ਮੇਰੇ ਨਾਲ ਸ਼ਰਟ ਲਾਈ ਸੀ. ਸੋ ਹਮਜ਼ਾ needs to honor that bet. ਹਮਜ਼ਾ ਨੇ ਨਾ ਮੈਨੂੰ ਨਾ ਖਾਣਾ ਹਮਜ਼ਾ needs to buy food. ਹਮਜ਼ਾ ਨੂੰ ਖਾਣਾ ਲੈਣਾ ਪੈਣਾ. ਹੁਣ ਨਾ ਗੱਡੀ ਲੱਭਦੇ ਪਿਆ ਲੇਕਿਨ ਮੈਨੂੰ ਯਾਦ ਨਹੀਂ ਹੈ ਕਿ ਅਸੀਂ ਕਿੱਥੇ ਗੱਡੀ ਖੜਾ ਰਹੀ ਹੈ. ਅੱਜ ਨਾ ਸ਼ਾਪਿੰਗ ਸੈਂਟਰ ਹੈ ਬਹੁਤ ਬਿਜ਼ੀ ਸੀ ਤੇ ਅਸੀਂ ਨਾ ਦੂਰ ਥੋੜਾ ਪਾਰ ਕੀਤਾ ਸੀ ਲੇਕਿਨ ਹੁਣ ਮੈਨੂੰ ਨਾ ਗੱਡੀ ਨਹੀਂ ਲੱਭਦੀ ਪਈ. Hamza, do you know where the car is? Acha, Hamza ne gaddi find kar li. Gaddi utte to go to IKEA. And then hopefully we're going to buy more stuff. And then after we're done in IKEA, फिर उस तो बाद Hamza ने ना साढ़े वास्ते खाना लेना है. So yeah, let's go. ਹੁਣ ਅਸੀਂ IKEA ਪਹੁੰਚ ਗਏ ਹਾਂ. ਮੈਨੂੰ ਇਹ ਨਹੀਂ ਪਤਾ ਕਿ ਜੇ ਪਾਕਿਸਤਾਨ ਦੇ ਅੰਦਰ IKEA ਹੁੰਦਾ ਜਾਂ ਨਹੀਂ ਲੇਕਿਨ UK ਦੇ ਅੰਦਰ ਨਾ IKEA ਬਹੁਤ ਪੋਪੂਲਰ ਹੈ. ਸੋ like 90% of my shopping ਮੈਂ IKEA ਦੇ ਅੰਦਰ ਕੀਤੀ ਹੈ. ਜਿਹੜੇ ਬੈਡਰੂਮ ਦੀ ਚੀਜ਼ਾਂ ਘਰ ਦੀ ਚੀਜ਼ਾਂ
ਜਿਵੇਂ ਤੁਸੀਂ ਵੇਖ ਸਕਦੇ ਇੱਥੇ ਨਾ ਹਰ ਚੀਜ਼ ਨਾ ਉਹ ਸੈਲ ਕਰਦੇ ਨੇ। ਸੋ ਹੁਣ ਪਲਾਨ ਹੈ ਵੀ ਕਿ ਅਸੀਂ ਨਾ ਜਾ ਕੇ ਨਾ ਥੋੜ੍ਹੇ ਪੌਦੇ ਲੈਣੇ ਨੇ, probably some plants and probably some lights, ਫਿਰ ਅੱਗੇ ਜਾ ਕੇ ਹੁਣ ਚੈੱਕ ਕਰਾਂਗੇ and I'll take you with me. ਆਇਓ really like ਲੈਣੀ ਸੀ। Hamza, what do you think? ਅੱਛੀ ਹੈ? ਮੈਨੂੰ ਤਾਂ nice ਲੱਗਦੀ ਹੈ। I think it looks nice. What do you think? ਹਾਂ ਲੈ ਲੈ, ਠੀਕ ਲੱਗਦਾ। ਇਹ ਵੇਖੋ ਸ਼ੁਰੂ ਤੇ ਹਮਜ਼ਾ ਕਹਿੰਦਾ ਪਿਆ ਸੀ ਕਿ ਅਸੀਂ ਕੁਛ ਨਹੀਂ ਲੈਣਾ, ਲੇਕਿਨ ਹੁਣ ਅਸੀਂ 2 ਚੀਜ਼ਾਂ ਲੈ ਲਈਆਂ ਨੇ। ਲੇਕਿਨ ਹੁਣ ਤੁਸੀਂ ਵੇਖੀ ਜਾਓ ਮੈਂ ਤੇ ਹਲੇ ਸ਼ਾਪਿੰਗ ਸ਼ੁਰੂ ਕਰ ਲਈ ਹੈ। ਨੋਰਮਲੀ ਜਦੋਂ ਮੈਂ ਸ਼ਾਪਿੰਗ ਕਰਦਾ ਹਾਂ ਨਾ ਆਈ ਆਲਵੇਜ਼ ਕਮੈਂਟ ਤੁਰੀ ਜਾਂਦੇ ਆ ਤੇ ਕੁਛ ਲੈਂਦੇ ਨਹੀਂ। ਲੇਕਿਨ ਅੱਜ 2 ਚੀਜ਼ਾਂ ਲੈ ਲਈਆਂ ਨੇ, ਮੈਨੂੰ ਲੱਗਦਾ ਕਿ ਹੋਰ ਥੋੜ੍ਹੀਆਂ ਚੀਜ਼ਾਂ ਲੈ ਕੇ ਨਾ ਫੇਰ ਘਰ ਜਾਵਾਂਗੇ। ਅੱਛਾ ਸੋ ਵੀ ਫਿਨਿਸ਼ਡ ਸ਼ਾਪਿੰਗ ਇਨ IKEA, ਸ਼ਾਪਿੰਗ ਕਰ ਲਈ ਹੈ। ਕਿ ਹਮਜ਼ਾ ਪਹਿਲਾਂ ਕਹਿੰਦਾ ਪਿਆ ਸੀ ਕਿ ਅਸੀਂ ਕੁਛ ਨਹੀਂ ਲੈਣਾ, ਲੇਕਿਨ ਇਹ ਵੇਖੋ ਕਿੰਨੀਆਂ ਚੀਜ਼ਾਂ ਲਈਆਂ ਨੇ। ਜੇ ਮੈਂ ਸੱਚੀ ਗੱਲ ਕਹਾਂ ਮੈਂ ਵੀ ਥੋੜਾ ਸਰਪ੍ਰਾਈਜ਼ ਹਾਂ ਕਿ ਅਸੀਂ ਇੰਨੀਆਂ ਚੀਜ਼ਾਂ ਲੈ ਲਈਆਂ ਨੇ। ਸਰ ਆਈ ਵਾਜ਼ਨਟ ਐਕਸਪੈਕਟਿੰਗ ਟੂ ਗੈਟ ਦਿਸ ਮੈਨੀ ਥਿੰਗਸ ਐਟ ਆਲ। ਲੇਕਿਨ ਬਿਜ਼ੀ ਬਹੁਤ ਸੀ, it was so busy. ਕ੍ਰਿਸਮਸ ਆਉਂਦੀ ਪਈ ਤਕਰੀਬਨ ਨੈਕਸਟ ਮਹੀਨੇ ਦੇ ਅੰਦਰ, ਤਾਂ ਹੀ ਨਾ ਜਿੰਨੇ ਵੀ ਸਾਰੇ ਲੋਕ ਆਏ ਨੇ ਉਹ ਕ੍ਰਿਸਮਸ ਸ਼ਾਪਿੰਗ ਕਰਦੇ ਪਏ ਨੇ। ਲੇਕਿਨ ਹੁਣ ਮੈਂ ਬਹੁਤ ਥੱਕ ਗਿਆ ਹਾਂ, ਫੀਲ ਰੀਅਲੀ ਟਾਇਰਡ। ਜਦੋਂ ਵੀ ਸ਼ਾਪਿੰਗ ਕਰਨ ਆਉਂਦੇ ਆ ਨਾ ਜਿੰਨੇ ਵੀ ਸਾਰੇ ਬੰਦੇ ਹੁੰਦੇ ਨੇ, ਬੰਦੇ ਬਹੁਤੇ ਜਲਦੀ ਥੱਕ ਜਾਂਦੇ ਨੇ। Now ਅਸੀਂ ਹੁਣ ਜਾਣਾ ਹੈ ਤੇ ਹਮਜ਼ਾ ਨੇ ਰੋਟੀ ਖਵਾਉਣੀ ਹੈ। Says Hamza's treat to get us food. I've got no money. ਨਹੀਂ ਲੇਕਿਨ ਹਮਜ਼ਾ ਕਹਿੰਦਾ ਨੇ treat ਖਵਾਉਣੀ ਹੈ। So yeah, let's go and get some food. ਆਇਓ। So Hamza is going to get me some food. ਹਮਜ਼ਾ ਖਾਣਾ ਲੈਣ ਗਿਆ ਮੇਰੇ ਵਾਸਤੇ। ਮੈਂ ਨਾ ਸ਼ਰਟ ਜਿੱਤ ਲਈ ਸੀ ਤੇ ਹੁਣ ਤਾਂ ਹੀ ਹਮਜ਼ਾ ਗਿਆ ਹੈ ਉਹਦੀ ਦੁਕਾਨ ਦੇ ਅੰਦਰ। ਉਹ ਹਮਜ਼ਾ ਹੈ ਮੇਰੇ ਵਾਸਤੇ ਖਾਣਾ ਲੈਣ। ਮੈਂ ਇੱਕ ਚੀਜ਼ ਨੋਟ ਕੀਤੀ ਹੈ ਕਿ ਜਦੋਂ ਵੀ ਨਾ ਖਾਣਾ ਮੁਫਤ ਮਿਲਦਾ ਹੈ ਨਾ, ਖਾਣੇ ਦੀ ਟੇਸਟ ਨਾ ਬਹੁਤੇ ਮਜ਼ੇ ਦੀ ਹੁੰਦੀ ਹੈ, ਬੰਦਾ ਨਾ ਬਹੁਤਾ ਇੰਜੋਏ ਕਰਦਾ ਹੈ। ਤੇ ਮੈਂ ਨਾ ਇਹ ਮੀਲ ਬਹੁਤਾ ਇੰਜੋਏ ਕਰਨਾ ਕਿਉਂਕਿ ਮੁਫਤ ਹੈ। ਮੈਂ ਮੰਨ ਗਿਆ ਵਾਂ ਹਮਜ਼ਾ ਇਮਾਨਦਾਰ ਨਿਕਲਿਆ। ਮੈਂ ਕਦੀ ਝੂਠ ਨਹੀਂ ਬੋਲਦਾ। ਖਾ ਲਈਏ ਤੇ ਨਮਾਜ਼ ਵੀ ਪੜ੍ਹ ਲਈਏ। Now I'll show you what we bought from IKEA and the shopping centre. ਮੈਂ ਤੁਹਾਨੂੰ ਦਿਖਾਵਾਂਗਾ ਕਿ ਅਸੀਂ ਕੀ ਅੱਜ ਲਿਆ। ਲੇਕਿਨ ਅੰਮਾ ਵੀ ਆ ਗਈ, ਹੁਣ ਅੰਮਾ ਨੇ ਵੀ ਪੁੱਛਣਾ ਕਿ ਤੁਸੀਂ ਅੱਜ ਕੀ ਲਿਆ। ਇਹ ਵੇਖੋ ਉਹ ਮੈਂ ਜੁੱਤੀ ਲਈ ਹੈ। ਹਾਂ ਚਿੱਟੀ ਜੁੱਤੀ ਹੈ। ਅੱਛੀ ਹੈ, ਚੰਗੀ ਹੈ, ਚੰਗੀ ਜੁੱਤੀ ਹੈ। ਚਿੱਟੀ ਹੈ ਚੰਗੀ। ਤੁਹਾਨੂੰ ਪਤਾ ਕਿੰਨੇ ਦੀ ਆਈ ਹੈ? ਹਾਂ ਤਕਰੀਬਨ 60। ਹਾਂ ਲੇਕਿਨ ਜੀ ਤੁਸੀਂ ਤਕਰੀਬਨ ਦੱਸੋ ਕਿ ਕਿੰਨੇ ਦੀ ਆਈ ਹੈ? ਮੈਨੂੰ ਕੀ ਪਤਾ ਕਿੰਨੇ ਦੀ ਆਈ ਹੈ? 5 ਪੌਂਡਾਂ ਦੀ। 5 ਪੌਂਡਾਂ ਦੀ। हाँ 5 पौंड दी आई है। नहीं 5 पौंड बहुत महंगी है, लेकिन मैं मन कहना 5 पौंड दी आई है। हाँ मैं 5 पौंड दी आई है। नॉर्मली जो भी असी कोई चीज़ लेंदे ना असी कदी नहीं अम्मा नूं असली प्राइस दसदे, क्योंकि सानूं पता है कि अम्मा ने सानूं डांटना है। तां मैं अम्मा दी गल मान लैंदा। अम्मा कहती 5 पौंड दी जुत्ती आई, फिर मैं कहना 5 पौंड दी आई है। 5 पौंड दी जुत्ती आई सी। हाँ ਸਸਤੀ ਲੱਗੀ ਸੀ। ਆਹੋ ਤੇ ਹੁਣ ਅਸੀਂ ਨਾ ਜਿੰਨੀਆਂ ਵੀ ਸਾਰੀ ਚੀਜ਼ਾਂ ਲੈ ਕੇ ਆਏ ਆ ਨਾ, ਅਸੀਂ ਨਾ ਡੈਕੋਰੇਟ ਕਰਨਾ ਵਾਲੇ ਕਮਰੇ ਨੂੰ। ਮੈਂ ਕੈਮਰਾ ਇੱਥੇ ਔਨ ਰਹਿੰਦਾ ਨਾ and then I'm gonna hopefully record me and Hamza setting up all of this area. Stay tuned. ਡੈਕੋਰੇਟਿੰਗ ਖਤਮ ਕਰ ਲਈ ਹੈ ਤੇ ਮੈਂ ਪਹਿਲਾਂ ਤੁਹਾਨੂੰ ਦਿਖਾਵਾਂਗਾ, ਫਿਰ ਮੈਂ ਮਨ ਵੀ ਦਿਖਾਣਾ ਹੈ। ਇਹ ਵੇਖੋ ਕਿ ਇਹ ਡੈਕੋਰੇਟਿੰਗ ਮੈਂ ਕਿੰਜ ਕੀਤੀ ਹੈ। ਉਹਲੀ ਲਾਈਟ ਮੈਂ ਨਵੀਂ ਲਈ ਹੈ, ਉਹਲਾ ਪਲਾਂਟ ਵੀ ਲਿਆ ਤੇ ਉਹ ਸੀ ਤਸਵੀਰਾਂ ਵੀ ਲਾਈਆਂ ਨੇ ਦਰਬਾਰ ਵਾਸਤੇ। So yeah, what do you think? Do you think it looks good? ਅੱਛਾ ਲੱਗਦਾ ਹੈ? ਜੇ ਅੱਛਾ ਲੱਗਦਾ ਤੁਸੀਂ comment down below ਕਰੋ। So yeah, if you think it looks good, just comment down below, or if you think I should add anything else, just let me know. And let's get Amma's take on it as well. Amma ਮੈਂ ਨਾ ਇਹ ਕਮਰਾ ਸਜਾਇਆ ਕਿੰਜ ਲੱਗਦਾ? ਬਹੁਤ ਸੋਹਣਾ। ਅੱਛਾ ਚੀਜ਼ਾਂ ਸੱਚੀ ਗੱਲ ਦੱਸਣੀ ਹੈ, ਮੈਂ ਸਹੀ ਸਜਾਇਆ ਜਾਂ ਨਹੀਂ? ਸੱਚ ਸਹੀ ਦਾ ਸਜਾਇਆ ਕੀ ਹੈ? ਅੰਮਾ ਨੂੰ ਨਹੀਂ ਪਸੰਦ ਆਇਆ। ਦੱਸ ਸਹੀ ਕੀ ਸਜਾਇਆ? ਉਹ ਵੇਖ ਮੈਂ ਲਾਈਟਾਂ ਲਾਈਆਂ ਨੇ। ਉਹ ਲਾਈਟਾਂ ਲੱਗੀਆਂ, ਆ ਕੀ ਲੱਗੇ? ਲੇਕਿਨ ਉਹ ਅੱਗੇ ਉਹ ਤਾਂ ਠੀਕ ਵਾ। ਅੱਛਾ ਲਾਈਟ ਅੱਛੀ ਹੈ, ਲਾਈਟ ਤਾਂ ਠੀਕ ਵਾ ਤੇ ਉਹ ਕੱਜਲੇ ਪਾਸੇ। ਹਾਂ ਤੇ ਉੱਥੇ ਵੇਖ ਦਰਬਾਰ ਦੇ ਉੱਪਰ ਮੈਂ ਤਸਵੀਰਾਂ ਲਾਈਆਂ ਨੇ। ਉਹ ਹਾਂ ਸੋਹਣੀਆਂ ਨੇ।
ਉਹ ਕਾਹਦੀਆਂ ਉਹ ਪਰਿੰਦੇ ਬਿੱਲੀਆਂ ਦੀਆਂ ਨਹੀਂ ਬਿੱਲੀਆਂ ਦੀ ਹਮਾਰੀ ਬਿੱਲੀਆਂ ਨਹੀਂ ਪਸੰਦ ਨਹੀਂ ਬਿੱਲੀਆਂ ਨਹੀਂ ਪਰਿੰਦੇ ਨੇ ਪਰਿੰਦੇ ਚਿੜੀਆਂ ਉੜਦੀਆਂ हाँ चिड़िया उड़ती रहे लेकिन सच्ची गल दसनी है हाँ मैं सही सजाया या नहीं सच्ची ना ठीक हो ठीक है मुझे लगता है कि अम्मा बस मेरा दिल रखना चाहती है मेरा प्लान है कि मैं इतने ना जिन बह के पढ़ाई कर सकता हूँ रिलैक्स कर सकता हूँ तो दूसरी गल है कि मैं इतने बह के वीडियो भी बना सकता हूँ सो I'm gonna end the vlog here I hope you all like this video जे थानू vlog पसंद आया तो सी comment like and subscribe करो and I'll hopefully see you all next time